ਹੈਲੋ एवरीवन ਇੰਗਲਿਸ਼ ਲਰਨਿੰਗ ਕੋਰਸ ਦੇ ਡੇ 56 ਵਿੱਚ ਤੁਹਾਡਾ ਸਵਾਗਤ ਹੈ ਅੱਜ ਅਸੀਂ ਕੁਝ ਇੰਪੋਰਟੈਂਟ ਈਡੀਅਮਸ ਦੇਖਾਂਗੇ ਸੋ ਇਹ ਸਾਰੇ ਈਡੀਅਮਸ ਦੇ ਵਿੱਚ ਪੁੱਟ ਵਰਡ ਯੂਜ਼ ਹੋਏਗਾ ਪੁੱਟ ਦਾ ਮਤਲਬ ਵੈਸੇ ਹੁੰਦਾ ਹੈ ਪਾਉਣਾ ਆਈ ਪੁੱਟ ਸਮ ਮਨੀ ਇਨ ਮਾਈ ਪਾਕਟ ਮੈਂ ਆਪਣੇ ਜੇਬ ਵਿੱਚ ਕੁਝ ਪੈਸੇ ਪਾ ਲਏ ਪਰ ਜਦੋਂ ਅਸੀਂ ਇਸ ਨੂੰ ਇਡਮੈਟਿਕ ਸੈਂਟੈਂਸਸ ਵਾਂਗ ਵਰਤਦੇ ਹਾਂ ਜਾਂ ਇਸ ਨਾਲ ਕੋਈ ਪ੍ਰੇਪੋਜੀਸ਼ਨ ਲਗਾ ਕੇ ਵਰਤਦੇ ਹਾਂ ਤਾਂ ਪੁੱਟ ਦਾ मीनिंग ਵੱਖਰਾ ਨਿਕਲੇਗਾ ਸੋ ਵੇਖਦੇ ਹਾਂ ਕਿ ਪੁੱਟ ਦੇ ਨਾਲ ਕਿਸ ਕਿਸ ਨੂੰ ਅਸੀਂ ਪ੍ਰੇਪੋਜੀਸ਼ਨ ਨੂੰ ਲਗਾ ਕੇ ਇਸ ਦਾ मीनिंग ਵੱਖਰਾ ਕੱਢ ਸਕਦੇ ਹਾਂ ਪੁੱਟ ਅਸਾਈਡ ਵੱਖਰਾ ਰੱਖ ਛੱਡਣਾ ਮਾਈ ਫਾਦਰ ਹੈਜ਼ ਪੁੱਟ ਅਸਾਈਡ ਅ ਲਾਰਜ ਸਮ ਫਾਰ ਮਾਈ ਐਜੂਕੇਸ਼ਨ ਸੋ ਮੇਰੇ ਪਿਤਾ ਜੀ ਨੇ ਮੇਰੀ ਐਜੂਕੇਸ਼ਨ ਲਈ ਕੁਝ ਪੈਸਾ ਵੱਖਰਾ ਰੱਖ ਲਿਆ ਹੈ। ਸੈਕਿੰਡ, ਦ ਐਜੀਟੇਸ਼ਨ ਵਿਲ ਬੀ ਪੁਟ ਡਾਊਨ ਸੂਨ। ਪੁਟ ਡਾਊਨ ਮਤਲਬ ਦਬਾ ਦੇਣਾ। ਸੋ ਜੋ ਐਜੀਟੇਸ਼ਨ ਹੈ, ਜੋ ਵਿਦਡਰੋ ਹੈ ਉਹ ਦਬਾ ਦਿੱਤਾ ਜਾਵੇਗਾ ਛੇਤੀ ਹੀ। ਪੁਟ ਫੋਰਥ ਕੱਢਦੇ ਜਾਂ ਪੁੰਗਰਦੇ। ਪਲਾਂਟਸ ਪੁਟ ਫੋਰਥ ਲੀव्स ਐਂਡ ਫਲਾwrs ਇਨ ਸਪ੍ਰਿੰਗ। ਪਲਾਂਟਸ ਬਾਹਰ ਦੇ ਮੌਸਮ ਵਿੱਚ ਪੱਤੇ ਜਾਂ ਫੁੱਲ ਕਰਦੇ ਹਨ ਪੁਟ ਇਨ ਸਬਮਿਟ ਕਰਨਾ ਜਾਂ ਦੇਣਾ ਹੀ ਹੈਜ਼ ਪੁਟ ਇਨ ਐਨ ਅਪਲੀਕੇਸ਼ਨ ਫॉर ਲੀਵ ਉਸਨੇ ਛੁੱਟੀ ਲਈ ਅਰਜੀ ਦਿੱਤੀ ਹੈ ਜਾਂ ਸਬਮਿਟ ਕੀਤੀ ਹੈ ਪੁਟ ਆਫ ਮੁਲਤਵੀ ਕਰਨਾ ਜਾਂ ਪੋਸਟਪੋਨ ਕਰਨਾ ਦ ਡਿਸੀਜਨ ਵਾਸ ਪੁਟ ਆਫ ਫॉर ਸਮ ਡੇਸ ਫੈਸਲਾ ਕੁਝ ਦਿਨਾਂ ਲਈ ਮੁਲਤਵੀ ਕਰ ਦਿੱਤਾ ਗਿਆ ਸੀ put off ਟਾਲਣ ਲਈ ਵੀ ਅਸੀਂ ਵਰਤਦੇ ਹਾਂ ਯੂ ਕਾਂਟ ਪੁਟ ਮੀ ਆਫ ਵਿਦ ਸੱਚ ਐਕਸਕਿਊਜ਼ਸ ਤੁਸੀਂ ਇਹੋ ਜਿਹੇ ਬਹਾਨਿਆਂ ਨਾਲ ਮੈਨੂੰ ਟਾਲ ਨਹੀਂ ਸਕਦੇ ਪੁਟ ਆਫ ਉਤਾਰਨ ਲਈ ਵੀ ਵਰਤਿਆ ਜਾਂਦਾ ਹੈ ਜਿਵੇਂ ਕੱਪੜੇ ਵਗੈਰਾ ਉਤਾਰਨਾ ਤਾਂ ਅਸੀਂ ਪੁਟ ਆਫ ਯੂਜ਼ ਕਰਦੇ ਹਾਂ ਆਈ ਪੁਟ ਆਫ ਮਾਈ ਕਲੋਸ ਐਂਡ ਜੰਪਡ ਇਨਟੂ ਦਾ ਕਨਾਲ ਮੈਂ ਆਪਣੇ ਕੱਪੜੇ ਉਤਾਰੇ ਅਤੇ ਨਦੀ ਵਿੱਚ ਛਾਲ ਮਾਰ ਦਿੱਤੀ ਪੁਟ ਔਨ ਪਹਿਨਾ ਹੀ ਪੁਟ ਔਨ ਹਿਸ ਹੈਟ ਐਂਡ ਵੈਂਟ ਵਿਦ ਮੀ ਉਸਨੇ ਆਪਣਾ ਹੈਟ ਪਾਇਆ ਅਤੇ ਮੇਰੇ ਨਾਲ ਚੱਲ ਪਿਆ ਪੁਟ ਅਪ ਟੋਲਰੇਟ ਸਹਿਣ ਕਰਨਾ ਨੋ ਵਨ ਕੈਨ ਪੁਟ ਅਪ ਵਿਦ ਸੱਚ ਟ੍ਰੀਟਮੈਂਟ ਇਹੋ ਜਿਹੇ ਵਰਤਾਅ ਨਾਲ ਕੋਈ ਵੀ ਟੋਲਰੇਟ ਨਹੀਂ ਕਰ ਸਕਦਾ ਕੋਈ ਵੀ ਇਹੋ ਜਿਹੇ ਵਰਤਾਓ ਸਹਿਣ ਨਹੀਂ ਕਰ ਸਕਦਾ put an end to khatam karna the government put an end to the cruel custom of sati sarkar ne sati da jo maada custom riwaj si usnu khatam kar ditta